इतने कोई शिवसेना आई इतने कोई डेरे वाले आए इतने हैं लोगों गुमराह करने वास्ते तो वो आ जाते हैं। पर दूजी गल है जो मुसीबत बनती है उदो साढ़े कोई नहीं है साढ़े बात साढ़े आप ही आए हैं। दूजी गल साडा सिद्धांत सिखी का एक जे कल मुसीबत बनती कित हरियाणे च जा कि मुसीबत बनती है कितने राजस्थान से जा हिमाचल च साढ़िया लोगों से पहुँच जाना जी इन्होंने जी वेखना क्यों पहुँचना भला क्योंकि सानू एक सिद्धांत है गुरु गोबिंद सिंह ने सरबत का भला वो सिद्धांत साढ़े नाल है बेशक साढ़े तो आन या ना आई मुसीबत ना साढ़े काम आन पर खालसा हमेशा काम आऊगा उन्होंने साढ़े सिद्धांत ने असं उन्होंने पिछले लाके आप सिद्धांत नहीं कभी आप छड़ने आपके घर बार साडा बरांडा कोठा डिग पिया साडा असीं बहुत औखे असीं ते कोठे ने चढ़ के उदन पानी चों बचे असीं ते फसल फसल भी सारी मारी गई फसल पहली थोड़ी थोड़ी अगे कनाल कनाल सारी मारी गई दो दो कनाल आ गई सी मारी गई घर बार साडा डुबा डंगर डुंगर सारे इस तरह बच्चे बुच्चे बचाया वे बच्चे दा बचाया होया बाकी सब कुछ रुड गया ਅਸੀਂ ਵੇਖ ਸਕਦੇ ਸਾਡੇ ਕੋਲ ਜਾ ਕੇ ਸਮਾਨ ਵੀ ਨਹੀਂ ਕੱਢਿਆ ਗਿਆ ਨਾ ਨਾ ਕੁਛ ਨਹੀਂ ਕੱਢਿਆ ਗਿਆ ਭਾਜੀ ਪਤਾ ਲੱਗਾ ਹੀ ਨਹੀਂ ਕਿਹੜੇ ਵੇਲੇ ਪਾਣੀ ਆ ਗਿਆ ਸੀ ਹਾਂਜੀ ਇੱਥੇ ਮਦਦ ਲਈ ਆਇਆ ਕੋਈ ਪਹਿਲਾਂ ਨਾ ਭਾਜੀ ਕੋਈ ਨਹੀਂ ਆਇਆ ਪਿੰਡ ਸਾਡਾ ਟੱਲੀ ਗਲਾਮ ਹੈ ਬਹੁਤ ਸਾਰੇ ਅਸੀਂ ਸਾਰੇ ਤੇ ਹੁਣ ਮਾਲ ਡੰਗਰ ਅਸੀਂ ਥੜਿਆਂ ਤੇ ਤਾਂ ਬੰਨਿਆ ਤੇ ਮਾਲ ਡੰਗਰ ਲਈ ਚਾਰਾ ਚੂਰਾ ਲੈ ਕੇ ਆਇਆ ਕੋਈ ਕਿ ਨਹੀਂ ਆਉਂਦੇ ਰਹੇ ਪਰ ਹੁਣ ਆਉਂਦੇ ਰਹੇ ਪਹਿਲਾਂ ਨਹੀਂ ਪਹਿਲਾਂ ਇਸ ਤਰ੍ਹਾਂ ਹੀ ਬੱਜੇ ਰਹੇ ਪਹਿਲਾਂ ਭੁੱਖੇ ਹਾਂ ਪਹਿਲਾਂ ਭੁੱਖੇ ਹੀ ਬੱਚੇ ਵੀ ਭੁੱਖੇ ਮੰਜੇ ਕੋਠਿਆਂ ਤੇ ਤਾਂ ਹੀ ਬੱਚੇ ਵੀ ਭੁੱਖੇ ਸਾਰੇ ਦੇਖੋ ਸੰਗਤ ਜੀ ਬੱਚੇ ਵੀ ਭੁੱਖੇ ਰਹੇ ਨੇ ਡੰਗਰ ਵੀ ਭੁੱਖੇ ਰਹੇ ਨੇ ਕਿਉਂਕਿ ਇਹ ਇਲਾਕਾ ਇਦਾਂ ਦਾ ਸੀਗਾ ਇੱਥੇ ਪਾਣੀ ਦੀ ਮਾਰ ਜ਼ਿਆਦਾ ਸੀ ਪਾਣੀ ਦੀ ਮਾਰ ਜ਼ਿਆਦਾ ਹੋਣ ਕਾਰਨ ਮਦਦ ਕਰਨ ਵੀ ਕੋਈ ਨਹੀਂ ਆਇਆ ਮਾਤਾ ਜੀ ਆਇਆ ਕੋਈ ਮਦਦ ਕਰਨ ਨਾ ਕੋਈ ਨਹੀਂ ਸਾਡੀ ਮਦਦ ਕਰਨ ਆਇਆ ਸਰਕਾਰ ਨੇ ਕਿਸੇ ਲੀਡਰ ਨੇ ਲਿਆ ਪਤਾ ਕਿਸੇ ਨੇ ਨਹੀਂ ਪਤਾ ਲਿਆ ਸਾਡਾ ਅੱਛਾ ਜੀ ਹਾਂ ਘਰ ਦੇ ਵਿੱਚ ਜਾ ਕੇ ਵੇਖ ਸਕਦੇ ਜੇ ਐਨ ਐਨ ਸਮਾਨ ਵਿੱਚ ਅੰਦਰੇ ਪਿਆ ਹੋਵਿਆ ਪਿਆ ਖਰਾਬ ਹੋ ਗਿਆ ਤਾਂ ਖਰਾਬ ਹੋਇਆ ਪਿਆ ਕੋਈ ਨਹੀਂ ਆਇਆ ਐਨ ਐਨ ਪਾਣੀ ਦੇ ਵਿੱਚ ਮਹਾਂ ਹੀ ਕਣਕ ਕੱਢੀ ਆ ਉਹ ਵੀ ਵਿਖਾਉਣ ਬਦਲੇ ਵੀ ਚੱਲ ਬੱਚੇ ਛੋਟੇ ਆ ਮੇਰੇ ਪੋਤਰੇ ਪੋਤਰੀਆਂ ਉਹ ਵੀ ਮੈਂ ਵਾਂਡੇ ਕਰ ਦਿੱਤੇ ਮੈਂ ਕੱਲੀ ਰਹੀ ਪਾਣੀ ਦੇ ਵਿੱਚ ਵੀ ਛੋਟੇ ਬੱਚੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਕੌਣ ਕੱਢੂਗਾ अखंड बाणी पंथक मीडिया देख रही देश विदेश की संगत नूं दास जसवीर सिंह सस्तेवाला की फतेह प्रवान होवे जी वाहिगुरु जी का खालसा वाहिगुरु जी की फतेह संगत जी अज की कवरेज बहुत ध्यान मंगती है अज की कवरेज के वल तुहानूं बहुत ध्यान देने की लोड़ है क्योंकि पिछले कुछ दिनों तो पंजाब दे विच हड़ां दा माहौल बनिया होया ते हड़ां दा माहौल बनने कारण ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਤੰਗੀਆਂ ਤਰੁੱਟੀਆਂ ਦਾ ਸਾਹਮਣਾ ਕਰਨਾ ਪਿਆ ਘਰਾਂ ਦੇ ਵਿੱਚ ਰਾਸ਼ਨ ਮੁੱਕ ਗਿਆ ਡੰਗਰਾਂ ਦੇ ਲਈ ਚਾਰਾ ਮੁੱਕ ਗਿਆ ਅਤੇ ਪੰਜਾਬੀਆਂ ਨੇ ਦਿਲ ਖੋਲ੍ਹ ਦਿੱਤੇ ਹਰ ਥਾਂ ਦੇ ਉੱਤੇ ਸੇਵਾ ਦੇ ਲਈ ਵੀਰ ਪਹੁੰਚੇ ਦੂਰੋਂ ਦੂਰੋਂ ਵੀਰ ਹਰ ਥਾਂ ਦੇ ਉੱਤੇ ਸੇਵਾ ਦੇ ਲਈ ਪਹੁੰਚੇ ਪਰ ਪੰਜਾਬ ਦੇ ਵਿੱਚ ਕੁਝ ਇਲਾਕੇ ਅਜਿਹੇ ਨੇ ਜਿੱਥੇ ਕੋਈ ਨਹੀਂ ਪਹੁੰਚਿਆ ਜਿੱਥੇ ਨਾ ਤਾਂ ਕੋਈ ਮੀਡੀਆ ਵਾਲਾ ਪਹੁੰਚਿਆ ਨਾ ਕੋਈ ਸੇਵਾ ਵਾਲਾ ਪਹੁੰਚਿਆ ਨਾ ਕੋਈ ਚੈਨਲ ਪਹੁੰਚਿਆ ਅਜਿਹਾ ਇਹ ਪਿੰਡ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਪਿੰਡ ਟੱਲੀ ਗ੍ਰਾਮ ਆ ਜ਼ਿਲ੍ਹਾ ਫਿਰੋਜ਼ਪੁਰ ਆ ਵੀਰ ਨੂੰ ਕਹੂੰਗਾ ਪਹਿਲਾਂ ਪਿੱਛੇ ਦੀ ਤਸਵੀਰ ਦਿਖਾ ਦਿੱਤੀ ਜਾਵੇ ਇਸ ਪਾਣੀ ਦੇ ਵਿੱਚ ਦੀ ਲੰਘ ਕੇ ਅਸੀਂ ਇੱਥੇ ਪਹੁੰਚੇ ਹਾਂ ਅਤੇ ਪਾਣੀ ਦੇ ਵਿੱਚ ਦੀ ਲੰਘਣ ਦਾ ਕਰਕੇ ਇੱਥੇ 8 ਫੁੱਟ ਉੱਚਾ ਜਿਹੜਾ ਪਾਣੀ ਆ ਉਹ ਵਗਦਾ ਸੀ ਇਹੀ ਕਾਰਨ ਰਿਹਾ ਕਿ ਇੱਥੇ ਕੋਈ ਨਹੀਂ ਪਹੁੰਚਿਆ ਇਹ ਵੀਰ ਹਣੀ ਚਾਰਾ ਲੈ ਕੇ ਪਹੁੰਚੇ ਨੇ ਬਾਬਾ ਬਲਕਾਰ ਸਿੰਘ ਜੀ ਹਣੀ ਵੀ ਸਾਡੇ ਨਾਲ ਨੇ ਗੱਲਬਾਤ ਕਰਾਂਗੇ ਪਹਿਲਾਂ ਵੀਰਾਂ ਦੇ ਨਾਲ ਗੱਲ ਕਰ ਲੈਂਦੇ ਹਾਂ ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੱਥੋਂ ਆਏ ਹੋ ਜੀ ਅਸੀਂ ਬਾਗੇ ਪੁਰਾਣੇ ਮੋਗਾ ਡਿਸਟ੍ਰਿਕਟ ਕਿ ਅੱਜ ਆਏ ਹੋ ਕਿ ਪਹਿਲਾਂ ਵੀ ਇੱਕ ਗੇੜਾ ਲਾ ਗਏ ਅੱਜ ਮੈਂ ਨਾਲ ਆਇਆ ਕਿਸੇ ਦੇ ਬਰਨਾਲੇ ਤੋਂ ਆਇਆ ਛੰਨਣਵਾਲ ਪਿੰਡ ਤੋਂ ਮੈਂ ਉਹਨਾਂ ਦਾ ਫਰੈਂਡ ਆ ਮੇਰੇ ਮੈਂ ਉਹਨਾਂ ਦੇ ਨਾਲ ਆਏ ਮੈਂ ਉਹਨਾਂ ਨੂੰ ਕੱਲ ਕਾਲ ਕੀਤੀ ਵੀ ਮੈਨੂੰ ਤੁਸੀਂ ਨਾਲ ਲੈ ਕੇ ਜਾਇਓ ਤੁਸੀਂ ਇੱਥੋਂ ਤੱਕ ਪਹੁੰਚ ਕੇ ਜ਼ਿਆਦਾਤਰ ਲੋਕ ਪਿੱਛੇ ਹੀ ਮੁੜ ਜਾਂਦੇ ਆ ਪਿੱਛੇ ਰਾਸ਼ਨ ਵਾਧੂ ਹੋ ਗਿਆ ਪਰ ਇਹ ਪਿੰਡ ਦੇ ਵਿੱਚ ਤੁਸੀਂ ਪਹਿਲੀ ਵਾਰ ਆਏ ਹੋ ਚਾਰਾ ਲੈ ਕੇ ਇਦੋਂ ਪਹਿਲਾਂ ਕੋਈ ਆਇਆ ਹੀ ਨਹੀਂ ਠੀਕ ਹੈ ਇੱਥੇ ਅਸੀਂ ਆਏ ਹਾਂ ਪਹਿਲੀ ਵਾਰ ਇਦੋਂ ਪਹਿਲਾਂ ਉਹ ਪਿੱਛੇ ਹੀ ਚਲੇ ਜਾਂਦੇ ਆ ਚਾਰਾ ਦੇ ਕੇ ਅਤੇ ਅਗਾਂਹ ਕੋਈ ਆਇਆ ਨਹੀਂ ਗਾ ਅਸੀਂ ਆਏ ਹਾਂ ਜੀ ਇੱਥੇ ਪਹਿਲੀ ਵਾਰ ਬਿਲਕੁਲ ਵੀਰ ਜੀ ਤੁਹਾਡੀ ਬਹੁਤ ਮਿਹਰਬਾਨੀ ਬਹੁਤ ਤੁਹਾਡਾ ਧੰਨਵਾਦ ਬਾਬਾ ਜੀ ਇਹਨਾਂ ਦੇ ਨਾਲ ਗੱਲ ਕਰ ਲੈਂਦੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਹੋਗੇ ਜੀ ਬੜੀ ਵਿਪਤਾ ਪਈ ਹੋਈ ਆ ਪੰਜਾਬ ਦੇ ਸਿਰ ਵੈਸੇ ਤਾਂ ਪੰਜਾਬ ਕਈ ਵਾਰੀ ਉੱਜੜ ਉੱਜੜ ਕੇ ਵਸਿਆ ਆ ਕੋਈ ਪਰਵਾਹ ਨਹੀਂ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੇ ਗੁਰੂਆਂ ਦੀ ਧਰਤੀ ਹੈ ਅਤੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ ਪਰ ਕੀ ਕਹੋਗੇ ਵੇਖੋ ਜਿਹੜਾ ਪੰਜਾਬ 'ਤੇ ਅੱਜ ਹਮਲੇ ਨਹੀਂ ਹੋ ਰਹੇ ਬੜੇ ਸਮੇਂ ਤੋਂ ਹੋ ਰਹੇ ਨੇ ਹਮਲੇ ਪਰ ਪੰਜਾਬ ਦੇ ਸਿਰ 'ਤੇ ਗੁਰੂ ਗੋਬਿੰਦ ਸਿੰਘ ਦਾ ਹੱਥ ਹੈ ਗੁਰੂ ਨਾਨਕ ਦਾ ਹੱਥ ਹੈ
इतने लंगर भी ते पंगत महज चलते रहते इतने बेशक साढ़े मुसीबत आदियां ने पर मुसीबत साडा गुरु साढ़े टाल भी दिता है जिमें काफ़ी दिन तो पानी आए आ इतों के जिनी संगत जिन्हें लोग है झोने मर गए उन्होंने घर बार कई ढह गए बेचार के चारा नहीं जाते रहा कोई पर इन्नी मुसीबत बच्च जे कम आया तो खालसा ही कम आया जे अगवाई की है जो समय से तो निशान साहब ने की है तो निशान साहब ने अगवाई करनी हमेशा अज ये लोग जो नौजवान मेरे साथ आप देखे है ये देखो कि बरनला है इतों काफ़ी दूर है बरनले तो टली ग्राम आए हुए ने तड़के चार बजे तुरे हुए ने की है भला एक दर्द पंजाब का साढ़े अपना दर्द साढ़ा है सू दर्द लेके आता है सानू ना तो कोई सरकार मार सकदियाँ ना सानू कुछ मार सकता साढ़े सिर से गुरु गोबिंद हाथ से मैं परसों इतने आया सी मैं ना परसों जो बेड़ी से सारे लोगों की यात्रा की मैं घर वेख्या बेशक लोग घरे अपने बैठे हुए बड़े मतलब शरीर करके बड़े औखे है पर उन्होंने चेहरे के रौनक सन फिर भी खुश सन क्योंकि गुरु गोबिंद सानू खुशियां देकर गया सीगा पर दूजी गल है ये कोशिशां हो रही ने हमेशा पंजाब नू खत्म करने वास्ते तो पंजाब ने खत्म होना नहीं गा दूजी गल है जिन्हें भी साढ़े पंजाबी आ अज लोड़ है मस पंजाब ते मुसीबत पई है अज देखो इत कोई शिवसेना आई इत कोई डेरे वाले आए इत है लोगों को गुमराह करने वास्ते तो वो आ जाते हैं पर दूजी गल है जो मुसीबत बनती है उदो साढ़े कोई नहीं है साढ़े बाद साढ़े आप ही आए हैं दूजी गल साडा सिद्धांत सिखी का एक जे कल मुसीबत बनती कि हरियाणे च जा कि मुसीबत बनती है कि राजस्थान च जा हिमाचल च साढ़िया लोगों से पहुँच जाना जी इन्होंने जी वेखना क्यों पहुँचना भला क्योंकि सानू एक सिद्धांत दिता गुरु गोबिंद सिंह ने सरबत का भला वो सिद्धांत साढ़े नाल है बेशक साढ़े आन या ना आई मुसीबत ना साढ़े काम आन पर खालसा हमेशा काम आऊगा उन्होंने साढ़े सिद्धांत ने असं उन्होंने पिछले लाके सिद्धांत नहीं कभी याद छड़ने आपके अं पहले देना ही देना तो मैं बड़ी हैरानगी वाली गल है पंजाब से मुसीबत बनी हो अज लोग तंग हो तो परसों मैं एक शिवसेना के बयान सुन रहा साढ़े जख्मां ते लून झिड़क रहे सन की कह रहे सन भला कहिंदे सन आ जिहड़े पंजाबी लोग कहिंदे साडा पानी है कहिंदा पानी संभालो फिर हुण एक शिवसेना कह रहा ही जो मैं सुन रहा है ना तो मेरे अंदर अग लग रही सी बंदो साढ़े जख्मां ते लून छिड़क रहे ने बंदे ओ पर जे मैं यह गल करना चाहना है जदों पंजाब नूं पानी की लोड़ हुंदी है दोनों नहरां फुल करके उधर छड़ दित्तियां जांदियां ने अज जे पानी छड़ना सी पहलां नहरां बंद कीतियां गईयां बाद पानी छड़िया गया क्यों कि छड़िया गया क्योंकि लक्कां डुबना सी उन्होंने ये साजिशां सारियां हो रही ने ठीक है दूजी गल जे इन्हां पानी छड़ना ही मान लो जिवें पहलां थोड़ा थोड़ा पानी छड़ दे छड़ियां उड़ जाण पर इन्हां पहलां पानी इकट्ठा कीता बंद कीते सारा बंद करके पहलां पिछला इलाका डुबिया जदों वह डुब गया फिर कट्ठा पानी छड़ के जल छड़ के फिर इलाका डुबिया ये सारे साजिशां हो रही ने एक पासे तो साढ़े लोग इधर मर रहे ने बेचारे तंग हो रहे हैं परेशान हो रहे हैं दूजे पासे जरा मानसा का जरा झोटा जिन्होंने कहें उन्होंने सुखविंदर सिंह मैं झोटा नहीं कहांगा मैं उन्हें पंजाब का शेर कहांगा मैं उन्हें वो साडा पंजाब का शेर है एक पासे साढ़े लोग इधर जेडे है इधर हम तक ध्यान लाया एक वो लोग जो नशे वास्ते इन्होंने एक मुहिम चला दी थी कई माँ के पुत्र नशे छड़ा दिए उन्हें अज उस नशा छड़ाने वाले भी उसे तशरज हो रहा है उन्होंने गिरफ्तार किया जा रहा है कि एक पास सरकारा कहिंदियां भी सानू अपने फोन नंबर दो सानू दसो अं नशा तस्करा फड़ांगे जे कोई नशक तस्करा बारे दसदा है जे फड़ाउंदा है तो उल्टा उन्होंने नहीं फड़दे जेड़ा फड़ाउंदा उन्होंने फड़िया जाता है दसो उस वीर का की जुल्म किया उन्हें घर घर जाके लोगों नशे तो जागृत किया लोगों चंगे पास लाया पर सरकार ने गल चंगिया नहीं लगिया जे अमृतपाल सिंह आया सी उन्होंने इन्होंने नंदबद कर दिता जेड़ा भी पंजाब की गल करता है पंजाब बारे बोलता है नशे छड़ा है एक साडे सिखी गल सिखी की गल करता है भावें अमृतपाल सिंह होवें दीप सिद्धू हो भावें साडा वीर जरा जिन्होंने आप पंजाब का शेर ही कहे परमिंदर सिंह नाशे का वह हो जड़ा भी पंजाब की गल करता है वो सरकार मगर पै जाने ये की हालात की बन रहे मैं हैरान होना है इस वास्ते पंजाबीओ जागो आपू अपना बचा आप ही करना पैना जे धारी किसी ने मदद नहीं जे करनी कट्ठे होके
जिवें इत्थे आपां इकट्ठे हो के आपां इन्हां दी सिफारिश कर रहे हां, इसे तरह किसी भरा ते किसी वीर ते जदों कोई इहो जिहा काम हुंदा है इकट्ठे होकर साथ जा करो, ये मेरी बेनती है। वाहिगुरु जी का खालसा वाहिगुरु जी की फतेह। बिल्कुल संगत जी, बाबा जी उन्होंने कहा भी जदों भी किसी नूं मुसीबत पैंदी है साडा फर्ज बनता असी इकट्ठे होके उहदा साथ देईए। ते नाले भी कहा कि पंजाब ही नहीं जदों कितें आंढ गुआंढ दे सूबिआं दे विच कोई बिपता पैंदी है असी उत्थे भी पहुँच जांदे, ते असी जदों कोई आंढ गुआंढ तां छड्डो जदों सीरिया दे विच मुसीबत पैंदी है ते खालसा उत्थे भी पहुँच जांदा, देशां विदेशां दे विच पहुँच जांदा, ये तां है ही पंजाब। अगे अगे राशन दी भी वंड हो रही है, अगे गुरदासपुर तों राशन लैके कॉलेज दी टीम कॉलेज दे वल्लों राशन वंडिया जा रहा, स्कूल दे वल्लों राशन वंडिया जा रहा, इन्हां दे नाल भी आपां गल्लबात करन दा यतन जरूर करांगे। ये स्कूल हैगा गुरदासपुर दा स्कूल हैगा, इन्हां दे वल्लों वड्डा उपराला किया गया, वीर नूं कहूंगा अगे जाके आपां जिधर राशन की वंड हो रही है वह भी तुहानूं दिखावांगे। स्कूल ये स्कूल हैगा ढिलवां, ढिलवां हैगा ढिलवां कोटली का स्कूल आ, जी जी पी रॉयल जिहड़ा इंटरनेशनल स्कूल आ, इन्हां दे वल्लों उपराला किया गया है। दो बसां भर के राशन दियां उस इलाके दे विच आए ने जिथे अज तक कोई पहुँचया नहीं, जिथे अज तक कोई भी इन्हां दी मदद करन लई आया नहीं, उस इलाके दे विच दो बसां भर के पहुँचे ने। गलबात भी करांगे, स्कूल का स्टाफ भी नाल आ, पिंड वासी भी इत्थे मौजूद हैगे ने। इत्थे राशन वंडिया जा रहा, तो साडी इक भैण साडे नाल आ, भैण ने दस्सिया कि साडा घर भी ਡਿੱਗ ਪਿਆ, ਸਾਡਾ ਘਰ ਵੀ ਡੁੱਬ ਗਿਆ, ਕੀ ਕਹਿਣਾ ਚਾਹੋਗੇ? ਹਾਂ, ਘਰ ਬਾਹਰ ਸਾਡਾ ਬਰਾਂਡਾ ਕੋਠਾ ਡਿੱਗ ਪਿਆ ਸਾਡਾ, ਅਸੀਂ ਬਹੁਤ ਔਖੇ ਅਸੀਂ ਤੇ ਕੋਠਿਆਂ 'ਤੇ ਚੜ੍ਹ ਕੇ ਉਦਨ ਪਾਣੀ 'ਚੋਂ ਬਚੇ ਅਸੀਂ। ਅਤੇ ਫਸਲ? ਫਸਲ ਵੀ ਸਾਰੀ ਮਾਰੀ ਗਈ, ਫਸਲ ਪਹਿਲੀ ਥੋੜ੍ਹੀ ਥੋੜ੍ਹੀ ਹਜੇ ਕਨਾਲ ਕਨਾਲ ਸਾਰੀ ਮਾਰੀ ਗਈ, ਦੋ ਦੋ ਕਨਾਲਾਂ ਹੈਗੀ ਸੀ ਮਾਰੀ ਗਈ, ਘਰ ਬਾਹਰ ਸਾਡਾ ਡੁੱਬਾ, ਡੰਗਰ ਡੁੰਗਰ ਸਾਰੇ ਇੱਕ ਤਰ੍ਹਾਂ ਹੀ। ਹਾਂਜੀ, ਬੱਚੇ ਬੁੱਚੇ ਬਚਾਇਆ ਹੋਇਆ? ਬੱਚਿਆਂ ਦਾ ਬਚਾਇਆ ਹੋਇਆ, ਬਾਕੀ ਸਭ ਕੁਛ ਰੁੜ ਗਿਆ, ਅਸੀਂ ਵੇਖ ਸਕਦੇ ਹਾਂ ਸਾਡੇ ਕੋਲ ਜਾ ਕੇ। ਸਮਾਨ ਵੀ ਨਹੀਂ ਕੱਢਿਆ ਗਿਆ? ਨਾ ਨਾ, ਕੁਛ ਨਹੀਂ ਕੱਢਿਆ ਗਿਆ ਭਾਅ ਜੀ, ਪਤਾ ਲੱਗਾ ਹੀ ਨਹੀਂ ਕਿਹੜੇ ਵੇਲੇ ਪਾਣੀ ਆ ਗਿਆ ਸੀ। ਹਾਂਜੀ, ਇੱਥੇ ਮਦਦ ਲਈ ਆਇਆ ਕੋਈ ਪਹਿਲਾਂ? ਨਾ ਭਾਅ ਜੀ, ਕੋਈ ਨਹੀਂ ਆਇਆ, ਪਿੰਡ ਸਾਡਾ ਟੱਲੀ ਗੁਲਾਮ ਹੈ, ਬਹੁਤ ਸਾਰੇ ਅਸੀਂ ਸਾਰੇ। ਅਤੇ ਹੁਣ ਮਾਲ ਡੰਗਰ? ਮਾਲ ਡੰਗਰ ਅਸੀਂ ਥੜਿਆਂ 'ਤੇ ਤਾਂ ਬੰਨਿਆ। ਅਤੇ ਮਾਲ ਡੰਗਰ ਲਈ ਚਾਰਾ ਚੂਰਾ ਲੈ ਕੇ ਆਇਆ ਕੋਈ ਕਿ ਨਹੀਂ? ਆਉਂਦੇ ਰਹੇ ਪਰ ਹੁਣ ਆਉਂਦੇ ਰਹੇ, ਪਹਿਲਾਂ ਨਹੀਂ, ਪਹਿਲਾਂ ਇਸ ਤਰ੍ਹਾਂ ਹੀ ਬੱਜੇ ਰਹੇ। ਪਹਿਲਾਂ ਭੁੱਖੇ? ਹਾਂ, ਪਹਿਲਾਂ ਭੁੱਖੇ ਸੀ, ਬੱਚੇ ਵੀ ਭੁੱਖੇ, ਮੰਜੇ ਕੋਠਿਆਂ 'ਤੇ ਤਾਂ ਸੀ, ਬੱਚੇ ਵੀ ਭੁੱਖੇ ਸਾਰੇ। ਹਾਂਜੀ, ਦੇਖੋ ਸੰਗਤ ਜੀ, ਬੱਚੇ ਵੀ ਭੁੱਖੇ ਰਹੇ ਨੇ, ਡੰਗਰ ਵੀ ਭੁੱਖੇ ਰਹੇ ਨੇ, ਕਿਉਂਕਿ ਇਹ ਇਲਾਕਾ ਇੱਦਾਂ ਦਾ ਸੀਗਾ ਇੱਥੇ ਪਾਣੀ ਦੀ ਮਾਰ ਜ਼ਿਆਦਾ ਸੀ, ਪਾਣੀ ਦੀ ਮਾਰ ਜ਼ਿਆਦਾ ਹੋਣ ਕਾਰਨ ਮਦਦ ਕਰਨ ਵੀ ਕੋਈ ਨਹੀਂ ਆਇਆ। ਮਾਤਾ ਜੀ ਆਇਆ ਕੋਈ ਮਦਦ ਕਰਨ? ਨਾ, ਕੋਈ ਨਹੀਂ ਸਾਡੀ ਮਦਦ ਕਰਨ ਆਇਆ। ਸਰਕਾਰ ਨੇ ਕਿਸੇ ਲੀਡਰ ਨੇ ਲਿਆ ਪਤਾ? ਕਿਸੇ ਨੇ ਨਹੀਂ ਪਤਾ ਲਿਆ ਸਾਡਾ। ਅੱਛਾ ਜੀ। ਹਾਂ, ਘਰ ਦੇ ਵਿੱਚ ਜਾ ਕੇ ਵੇਖ ਸਕਦੇ ਜੇ, ਐਨ ਐਨ ਸਮਾਨ ਵਿੱਚ ਅੰਦਰੇ ਪਿਆ, ਖੋਵਿਆ ਪਿਆ, ਖਰਾਬ ਹੋ ਗਿਆ, ਤਾਂ ਖਰਾਬ ਹੋਇਆ ਪਿਆ, ਕੋਈ ਨਹੀਂ ਆਇਆ। ਵਾ, ਐਨੇ ਐਨੇ ਪਾਣੀ ਦੇ ਵਿੱਚ ਮਾਂ ਹੀ ਕਣਕ ਕੱਢੀ ਆ, ਉਹ ਵੀ ਖਾਣ ਬਦਲੇ ਵੀ ਚੱਲ ਬੱਚੇ ਛੋਟੇ ਆ, ਮੇਰੇ ਪੋਤਰੇ ਪੋਤਰੀਆਂ ਉਹ ਵੀ ਮੈਂ ਵਾਂਡੇ ਕਰ ਦਿੱਤੇ, ਮੈਂ ਕੱਲੀ ਰਹੀ ਪਾਣੀ ਦੇ ਵਿੱਚ, ਵੀ ਛੋਟੇ ਬੱਚੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕੌਣ ਕੱਢੂਗਾ ਨਾਲ, ਕਿ ਨਹੀਂ? ਹੁਣ ਲੋੜ ਕਿਹੜੀਆਂ ਚੀਜ਼ਾਂ ਦੀ? ਲੋੜ ਹੁਣ ਸਾਨੂੰ ਸੌਦੇ ਪੱਤੇ ਦੀ ਲੋੜ ਆ, ਅਤੇ ਡੰਗਰਾਂ ਦੇ ਚਾਰੇ ਦੀ ਲੋੜ ਆ। ਬਿਲਕੁਲ, ਸੌਦੇ ਪੱਤੇ ਦੀ ਲੋੜ ਆ, ਅਤੇ ਇਹ ਡੰਗਰਾਂ ਦੇ ਵੱਲੋਂ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਹੈਂ, ਬਿਲਕੁਲ, ਹਾਂ, ਸਾਨੂੰ ਡੰਗਰਾਂ ਦਾ ਚਾਰਾ ਜ਼ਰੂਰ ਚਾਹੀਦਾ। ਬਿਲਕੁਲ, ਚਾਰਾ ਇੱਕ ਟਰਾਲੀ ਆਈ ਵੀ ਆ, ਮਿਲ ਗਿਆ ਕਿ ਨਹੀਂ? ਨਹੀਂ, ਸਾਡਾ ਉਧਰ ਪਾਣੀ ਜ਼ਿਆਦਾ ਨਾ ਆਵੇ, ਪਾਣੀ ਵੀ ਦਿੱਚ ਸਾਡੇ ਤੋਂ ਚੋਕ ਕੇ ਨਹੀਂ। ਇਹਨਾਂ ਨੂੰ ਦੱਸਤਾ? ਨਹੀਂ, ਉਹਨਾਂ ਨੂੰ ਨਹੀਂ ਦੱਸਿਆ। ਤੇ ਘਰੇ ਕੋਈ ਹੈਗੇ ਬੰਦੇ ਭੇਜਦੇ ਨੇ ਇੱਥੋਂ ਲੈ ਜਾਂਦੇ? ਹਾਂ, ਘਰੇ ਇੱਕ ਜਾਣਾ ਹੈਗਾ ਬੰਦਾ। ਹਾਂ, ਉਹਨਾਂ ਨੂੰ ਜਾ ਕੇ ਭੇਜ ਦਿਓ, ਫਿਰ ਲੈ ਜਾਣ ਉਹ ਵੀ। ਠੀਕ ਹੈ, ਕੱਲ੍ਹ ਲੈ ਜਾਓ ਤੁਸੀਂ, ਤਾਂ ਉਹਨਾਂ ਨੂੰ ਭੇਜ ਦਿਓ, ਚਾਰਾ ਲੈ ਜਾਣਗੇ। ਠੀਕ ਹੈ, ਧੰਨਵਾਦ ਜੀ। ਬਿਲਕੁਲ ਸੰਗਤ ਜੀ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਰਕਾਰਾਂ ਰਾਜਨੀਤੀਆਂ ਜ਼ਰੂਰ ਕਰਦੀਆਂ, ਸਰਕਾਰਾਂ ਵੋਟਾਂ ਦੀ ਮੰਗ ਇਹਨਾਂ ਲੋਕਾਂ ਤੋਂ ਜ਼ਰੂਰ ਕਰਦੀਆਂ, ਪਰ ਜਦੋਂ ਬਿਪਤਾ ਪੈਂਦੀ ਹੈ ਇਹਨਾਂ ਲੋਕਾਂ ਦਾ ਕਹਿਣਾ, ਦਾਲ ਫੁਲਕਾ ਦੇ ਆਉਂਦੇ ਆ, ਚਾਰੇ ਤੋਂ ਵੀ ਮਰਨ ਦੇ, ਨਾ ਕੋਈ ਬੱਤੀ ਦਾ ਇੱਥੇ ਪ੍ਰਬੰਧ ਹੈਗਾ, ਬੱਤੀ ਵੀ ਸਾਰਾ ਦਿਨ ਨਹੀਂ ਆਉਂਦੀ, ਚੱਲੀ ਬੱਤੀ ਬਸ ਆਉਂਦੀ ਆ, ਕੋਈ 10 ਮਿੰਟ ਆਉਂਦੀ ਫੇਰ ਚਲੇ ਜਾਂਦੀ। ਬਿਲਕੁਲ, ਪਿੰਡ ਦੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ ਕੀ ਕਹਿਣਾ ਚਾਹੋਗੇ? ਅਸੀਂ ਕਹਿਣਾ ਆ ਸਿਦਕ ਸੰਦੋਖ ਦਾ ਲੈਣ, ਜਿੰਨਾ ਵੀ ਲੈਣਾ ਆਪਦਾ ਸਿਦਕ ਸੰਦੋਖ 'ਚ ਰਹਿਣ, ਇਹ ਰੱਬ ਵਾਲਾ ਸਾਨੂੰ ਮਾਰ ਕਰਦਾ, ਇਹ ਇਸ ਤੋਂ ਵੱਡੀ ਮਾਰ ਨਹੀਂ ਸਾਡੇ ਨੂੰ ਹੋਰ ਕੋਈ ਵੀ, ਤਾਂ
जिन्ना गुरु सारे ने तिल फुल सारे ने कट्ठा करके लिया है थोड़ा थोड़ा लैन जिन्ना मिलता उन्ना लाई जाना ज्यादा ना तरले मारना जमा ना करना सरकार नु की कहना चाहने सरकार तो सानू आण के बड़ी नहीं साडे कोल सरकार कोल साडे नहीं आण के बड़ी सरकार तो मेरी परसों लाख रुपये मैं रोड लगे ही ओ बाबे वीर सुन मेहर की रुड के फिर पछा मुड़ी घरे आ गई मैं लख रुपये मझ लिया जी रुड़ लगी मैं ਆ ਨਾ ਸਾਨੂੰ ਦਿੰਦਾ ਸਾਡੀ ਮੱਝ ਟੁੱਟ ਜਾਂਦੀ ਸਾਡੇ ਕੀ ਰਹਿ ਜਾਣਾ ਸਾਡੇ ਪੱਲੇ ਬਿਲਕੁਲ ਹੈ ਸਾਡਾ ਝੋਨਾ ਤਾਂ ਮਰਿਆ ਪਿਆ ਸਾਰੇ ਸਾਰੀ ਫਸਲ ਖਰਾਬ ਹਾਂ ਮਾਲ ਪੱਠੇ ਸਾਹਿਬ ਵਾਲਾ 10 ਡੰਗਰ ਬੱਜੇ ਖਰੇ ਤੇ ਪੱਠੇ ਵੀ ਖਰਾਬ ਤੂੜੀਆਂ ਵੀ ਥੱਲੇ ਖਰਾਬ ਨੇ ਪਹਿਲਾਂ ਪੱਠਿਆਂ ਦੀ ਮਦਦ ਕੀਤੀ ਕਿਸੇ ਨੇ ਵਾਧੂ ਮਤ ਹੁਣ ਕੱਲ ਵੀ ਆਏ ਅੱਜ ਵੀ ਆਏ ਮਤ ਕਰਨ ਲੈ ਪਿਆ ਵਾਧੂ ਕਰਦੇ ਭਣ ਭਰਾ ਜਿੰਨੇ ਆਉਂਦੇ ਮਤ ਕਰਦੇ ਸਾਡੀ ਹਾਂ ਸਾਰੇ ਮਤ ਕਰਨ ਡਠੇ ਨੇ ਬਿਲਕੁਲ ਬਿਲਕੁਲ ਸੰਗਤ ਜੀ ਮਦਦ ਹੋ ਰਹੀ ਹੈ ਸਮਾਜ ਸੇਵੀਆਂ ਦੇ ਵੱਲੋਂ ਹੋ ਰਹੀ ਹੈ ਸੰਸਥਾਵਾਂ ਦੇ ਵੱਲੋਂ ਹੋ ਰਹੀ ਹੈ ਵੀਰ ਸਾਡੇ ਨਾਲ ਹੋਰ ਵੀ ਵੀਰ ਹੈਗੇ ਆ ਗੱਲਬਾਤ ਕਰਨ ਦੇ ਵੀ ਯਤਨ ਕਰਦੇ ਰਹਾਂਗੇ ਗੁਰਦਾਸਪੁਰ ਤੋਂ ਇਹ ਟੀਮ ਰਾਸ਼ਨ ਲੈ ਕੇ ਪਹੁੰਚੀ ਗੁਰਦਾਸਪੁਰ ਤੋਂ ਇਹ ਟੀਮ ਰਾਸ਼ਨ ਲੈ ਕੇ ਪਹੁੰਚੀ ਹੈ ਅਤੇ ਪਿੰਡ ਦੇ ਹਾਲਾਤ ਮੈਂ ਕਹਾਂ ਕਿ ਵੱਧ ਤੋਂ ਬੱਤਰ ਹੋ ਚੁੱਕੇ ਸੀ ਕਿਉਂਕਿ ਇੱਥੇ 8 ਫੁੱਟ ਉੱਚਾ ਪਾਣੀ ਵਗਦਾ ਹੋਣ ਕਾਰਨ ਘਰਾਂ ਦੇ ਵਿੱਚ ਰਾਸ਼ਨ ਦੀ ਘਰਾਂ ਦੇ ਵਿੱਚ ਡੰਗਰਾਂ ਦੇ ਚਾਰੇ ਦੀ ਕਾਫੀ ਕਿੱਲਤ ਆਈ ਸੀ ਅਤੇ ਇਸ ਤੋਂ ਪਹਿਲਾਂ ਚਾਰੇ ਨੂੰ ਕੱਲ੍ਹ ਕਿਸੇ ਨੇ ਕਿਹਾ ਵੀ ਚਾਰੇ ਦੀ ਮਦਦ ਕੱਲ੍ਹ ਵੀ ਕਿਸੇ ਨੇ ਕੀਤੀ ਹੈ ਪਰ ਰਾਸ਼ਨ ਜਾਂ ਹੋਰ ਜ਼ਰੂਰੀ ਸਮਾਨ ਲੈ ਕੇ ਕੋਈ ਨਹੀਂ ਸੀ ਪਹੁੰਚਿਆ ਸੰਗਤ ਜੀ ਜਿਹੜਾ ਸਕੂਲ ਦੇ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ ਜਿਹੜੀਆਂ ਇਹ ਦੋ ਬੱਸਾਂ ਤੁਹਾਨੂੰ ਦਿਖਾਈਆਂ ਨੇ ਇਹ ਵੀਰ ਉਸ ਬੱਸ ਦਾ ਡਰਾਈਵਰ ਆ ਵੀਰ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਤਾਂ ਮਿਹਰਬਾਨੀ ਹੈ ਜੀ ਤੁਸੀਂ ਇੱਥੇ ਪਹੁੰਚੇ ਹੋ ਲੋਕਾਂ ਦੀ ਬਾਂਹ ਫੜੀ ਹੈ ਹਾਂਜੀ ਇਹ ਸੰਗਤ ਦਾ ਹੀ ਉਪਰਾਲਾ ਇੱਧਰੋਂ ਸੰਗਤ ਨੇ ਸਹਿਯੋਗ ਦਿੱਤਾ ਹਿੰਮਤ ਸਾਡੇ ਪ੍ਰਿੰਸੀਪਲ ਸਾਹਿਬਾਨ ਨੇ ਸਹਿਯੋਗ ਕੀਤਾ ਤਾਂ ਅਸੀਂ ਇਕੱਠਾ ਕਰਕੇ ਹਿੰਮਤ ਨਾਲ ਲਿਆਂਦੀ ਥੋੜ੍ਹੀ ਜਿਵੇਂ ਅਸੀਂ ਵੀ ਆਏ ਹਾਂ ਇੱਧਰੋਂ ਹਾਂਜੀ ਕਿੰਨੀ ਕੁ ਮੁਸ਼ਕਲ ਸੀ ਰਸਤੇ ਦੇ ਵਿੱਚ ਪਾਣੀ ਦੇ ਵਿੱਚ ਮੁਸ਼ਕਲ ਤਾਂ ਬੜੀ ਆ ਮੁਸ਼ਕਲ ਬੜੀ ਹੈ ਇੱਥੇ ਕੋਈ ਰਾਹ ਛੋਟਾ ਵਾ ਗੱਡੀਆਂ ਬੈਕ ਹੋਣ ਦਾ ਆਉਣ ਦੀ ਤੰਗੀ ਹੈ ਕਾਫੀ ਤੰਗੀ ਹੈ ਪਰ ਚੜ੍ਹਦੀ ਕਲਾ ਨਾਲ ਆ ਗਏ ਸਾਡੇ ਕੋਲ ਦੀ ਕਿਰਪਾ ਧੰਨਵਾਦ ਜੀ ਧੰਨਵਾਦ ਬਿਲਕੁਲ ਸਾਰੇ ਸਕੂਲ ਦੀ ਸਾਰੀ ਟੀਮ ਦਾ ਸਾਡੀ ਪ੍ਰਿੰਸੀਪਲ ਭੈਣ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਦੁਖੀ ਲੋਕਾਂ ਦੀ ਆ ਕੇ ਬਾਂਹ ਫੜੀ ਹੈ ਪਿੰਡ ਵਾਸੀ ਮਾਵਾਂ ਸਾਡੇ ਨਾਲ ਨੇ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਆਪਾਂ ਯਤਨ ਵੀ ਕਰਾਂਗੇ ਕਿੰਨਾ ਕੁ ਪਾਣੀ ਆ ਗਿਆ ਸੀਗਾ ਇੱਥੇ ਪਾਣੀ ਤਾਂ ਭਾਂਜ ਬਥੇਰਾ ਆਇਆ ਘਰਾਂ ਦੇ ਵਿੱਚ ਵੜ ਗਿਆ ਸੀ ਪਾਣੀ ਹਾਂ ਵੜ ਗਏ ਅੰਦਰ ਵੜ ਗਏ ਤੇ ਥੜਾ ਬੜਾ ਉੱਚਾ ਸਾਡਾ ਤਾਂ ਉਹਦੇ ਨਾਲ ਥੋੜਾ ਪਿੱਛੇ ਰਹਿ ਗਿਆ ਅੰਦਰ ਫਿਰ ਬਸ ਆਇਆ ਨਹੀਂ ਗਿਆ ਦੂਜਿਆਂ ਬਰਾਂਡਿਆਂ ਬਰੂੰਡੇ ਚੱਲ ਗਿਆ ਏਦਾਂ ਨੇ ਝੋਨੇ ਭੱਜ ਜਾਣ ਹੋਰ ਕੋਈ ਗੱਲ ਨਹੀਂ ਨੁਕਸਾਨ ਹੋ ਗਿਆ ਫਸਲਾਂ ਦਾ ਹਾਂ ਹੋ ਗਿਆ ਪੱਠੇ ਪੁੱਠਿਆਂ ਦਾ ਵੀ ਹੋ ਗਿਆ ਹਾਂਜੀ ਐਡਾ ਐਡਾ ਇੱਥੇ ਹੋ ਗਿਆ ਸੀ ਘਰਾਂ 'ਚ ਤੇ ਸਾਹ ਅੰਦਰੀ ਉਂਦਰੀ ਵੜ ਗਿਆ ਤੇ ਫਸਲ ਤੇ ਉੱਕੀ ਨਹੀਂ ਡਾਏ ਉਦਣ ਲਵਾਈਆਂ ਦਿੱਤੀਆਂ ਉਦਣ ਪਾਣੀ ਆ ਗਿਆ ਬਸ ਸਾਰੀ ਫਸਲ ਖਰਾਬ ਹੋ ਗਈ ਫਸਲ ਸਾਰੀ ਖਰਾਬ ਹੋ ਗਈ ਮੈਨੂੰ ਵੀ ਕੁਛ ਨਾ ਕੁਛ ਦਿਓ ਮੈਂ ਵੀ ਤੁਹਾਡੀ ਬਿਲਕੁਲ ਮਾਤਾ ਜੀ ਬਿਲਕੁਲ ਢਿੱਡ ਤਾਂ ਮੈਨੂੰ ਹੀ ਲੱਗਾ ਬਿਲਕੁਲ ਮਿਲੇਗਾ ਜਰੂਰ ਮਿਲੇਗਾ ਠੀਕ ਬਿਲਕੁਲ ਵੀਰ ਨੂੰ ਕਹੂੰਗਾ ਕਿ ਮਾਤਾ ਨੂੰ ਜ਼ਰੂਰ ਜਿਹੜਾ ਹੈਗਾ ਇੱਕ ਪੈਕਟ ਜਿਹੜਾ ਰਾਸ਼ਨ ਦਾ ਜਿਹੜੀ ਕਿੱਟ ਬਣੀ ਹੈ ਉਹ ਕਿੱਟ ਦਿੱਤੀ ਜਾਵੇ ਤੇ ਪਾਣੀ ਮਾਤਾ ਫਿਰ ਕਿੰਨੇ ਦਿਨ ਰਿਹਾ ਪਾਣੀ ਇੱਥੇ ਪੁੱਤ ਪਾਣੀ ਨੂੰ ਤਾਂ ਮੀਂਹਾਂ ਨਾਲ ਤਾਂ ਸਾਰਾ ਇਲਾਕਾ ਪਹਿਲਾਂ ਹੀ ਡੁੱਬਿਆ ਸੀ 15 ਦਿਨ ਹੋ ਗਏ ਹੈ 15 ਦਿਨ ਅੱਜ ਬੈਠਿਆਂ ਨੂੰ ਤੇ ਏਡਾ ਏਡਾ ਡੰਗਰਾਂ ਥੱਲੇ ਤੇ ਆ ਚਾਰ ਵਾਲਿਆਂ ਤੇ ਛਾਵਾ ਛੇ ਕੱਲ ਚਾਰ ਟਰਾਲੀਆਂ ਚਾਰ ਦੀਆਂ ਆਈਆਂ ਤੂੜੀਆਂ ਤਾਂ ਪਹਿਲਾਂ ਹੀ ਗੰਦੀਆਂ ਆਈਆਂ ਸੀ ਮੀਂਹਾਂ ਨਾਲ ਹੀ ਮਸਾਂ ਕਣਕਾਂ ਵੱਢੀਆਂ ਰੱਬ ਦਾ ਕਿਹਨੂੰ ਪਤਾ ਨਹੀਂ ਕਿਉਂ ਬੈਰ ਪੈ ਗਿਆ ਪੁੱਤ ਢਿੱਡ ਤਾਂ ਖਾਣ ਨੂੰ ਮੰਗੀ ਜਾਂਦਾ ਫਿਰ ਇਹਨਾਂ ਤੀਜੇ ਫਿਰ ਜੀਵ ਹੀ ਭੁੱਖੇ ਜੇ ਬਾਹਰੋਂ ਨਾ ਕੁਛ ਚੀਜ਼ ਆਊਗੀ ਤੇ ਜੀਵ ਕਿੱਥੋਂ ਖਾਣਗੇ ਤੇ ਡੰਗਰ ਵੀ ਕਿੱਥੋਂ ਖਾਣਗੇ ਸਭ ਆਏ ਨਾਮਾ ਨੀਮ ਪਾਣੀ ਤੋਂ ਵੀ ਬਕੜ ਬਕੜਾ ਬੂਦਲਾਂ ਆਈਆਂ ਤੇ ਪੀਤਾ ਵੱਤੀਆਂ ਕੱਟ ਲਈਆਂ ਪਾਣੀ ਪੀਣ ਤੋਂ ਬੈਠੇ ਰਹੇ ਬੈਠੇ ਰਹੇ ਆਈਆਂ ਹੁਣ ਬੋਤਲਾਂ ਬਾਤਲਾਂ ਵਿਚਾਰੇ ਦੇ ਕੇ ਗਏ ਆ ਤੇ ਚਲੋ ਹੁਣ ਪਾਣੀ ਵਾਵਾ ਘਟਿਆ ਆ ਹੁਣ ਲੈਟ ਲੂਟ ਆਉਣ ਲੱਗ ਗਈ ਕਿ ਨਹੀਂ ਲੈਟ ਆਉਂਦੀ ਹੁਣ ਲੈਟ ਕੱਲ ਦੀ ਆਉਂਦੀ ਆ ਲੈਟ ਤੇ ਕੱਲ ਦੀ ਆਉਂਦੀ ਬਿਲਕੁਲ ਸੰਗਤ ਜੀ ਇਹ ਦੁੱਖ ਨੇ ਇਹ ਦਰਦ ਆ ਇਹਨਾਂ ਲੋਕਾਂ ਦਾ ਜਿਹੜਾ ਤੁਹਾਡੇ ਨਾਲ ਸਾਡੇ ਨਾਲ ਸਾਂਝਾ ਕਰ ਰਹੇ ਨੇ